पहले बुद्ध सी कहना कुरूप कुजात कुलखणी सोहरे पे ये बुरी अब की सुंदर स्वरूप सुलखणी सहजे उधर तरी असल जी सा बुद्ध है जी गुरमत तो बुद्ध जी विवेक बुद्धि है वह सुंदर स्वरूप सुजान सुलखणी है ओनू नी कोई निंदा ओ है दर्ज साढ़े गुरबाणी च ओ ते नहीं खराब लोग आ जी हूं साढ़े को खराब ने गुरमतर प्रसाद साढ़े को बुद्ध है ही नहीं जिदा गुरमत आई बुद्ध हो जू ए मेल खाने वाली सारे लोग फेरे की इज्जत कर ले फिर इज्जत हो जूगी सी सिखा की इज्जत मुसलमान भी करते सी विश्वास करते सी उदो करते सी जो उन्होंने गुरमत आई बुद्ध सी अज कोई विश्वास कर नहीं अज अभी आप ने एक दूए का करते दुआ का फेरा करूंगा दुआ कौन करूंगा एक दूए से लीडर नहीं करते कोई जहेदार जहेदार से विश्वास नहीं करता कोई ग्रंथी ग्रंथी से विश्वास नहीं करता कोई राखी राखी से विश्वास नहीं करता कोई प्रचारक प्रचारक से विश्वास नहीं करता क्यों नहीं करता गुरमत त्यागती लोह बसने सारे सारे लोह बसने कुटल कांड सारे कुटलता नहीं नीति सारे को शासन कुटल नीति है फिर की शासन पै गए ना हां जी चरण कमल जाके मेरे फसे जिले हिरदे बिच गुण बस जान गए ना जो निर्वैर हो जू निर्भ हो जू सोच बाकी आपे आ जाएंगे निर्वैर हो जाए एक ही गुण बहुत है कोई निर्वैर हो जाए सारे गुण बिच ही आ जाएंगे ये हार ऐसा है निर्वैर वाला मणका फड़ लो सारा हार नाले आऊगा कोई हार हो बने आया एक मणका फड़ लीजिए हार नाले आऊगा सारे ये मणका मणका कोई का नहीं होंगे हार बने बनाया है हार तो बने बनाए होंगे ने ये हार ऐसा है तुसी कोई मणका फड़ लो एक अकाल मूर्त हो जाओ तुसी चलो तो हार सारा ही आजूगा ना निर्वैर होना ही पऊगा अकाल का परमेश्वर है निर्वैर हो परमेश्वर दे गुण ने एक दे गुण ने एक दे गुण ने जब एक होगा ताना गुण पैदा होने पहला होने ही नहीं एक गुण भी जब पैदा हो पूरा जब एक हो जूगा ये फिर गल च हार आना सगल गुणा गल हार लोभ छड़ के एक हो सकता है कल्पना छड़ के एक हो सकता है वो छड़ के एक हो सकता है जब ये चीजा छड़दियां फिर अपना पराया कौन रह गया फिर वैरी बगाना कौन रह गया जे निर्वैर है वैरी बगाना नहीं है जे निर्वैर है अपना पराया नहीं है दोनों गल्ला झगड़ा पाउंदियां अपना पराया वैरी बगाना दो चीजा झगड़ा पाउंदियां जे सारे ही आप सबको बीत हम अपना हम सब हो गए साजन जब सारे बीत बना लिया अपन सारे सज्जन कहेंगे आपे सज्जन कहेंगे हाँ जी चरण कमल जाके हृदय बसे चरण कमल जाके हृदय बसे जी गुण हृदय बिच ओदी की होंदा ओदी ओदा नक्शा दस्से इहदे च ਉਹ ਆਦਮੀ ਕਿਹਾ ਜਾਂਦਾ ਉਸੇ ਦਾ ਨਕਸ਼ਾ ਦੱਸਿਆ ਸੋ ਜਨ ਕਿਉਂ ਡੋਲੇ ਦੇਵ ਪਹਿਲੀ ਗੱਲ ਤਾਂ ਡੋਲਦਾ ਹੀ ਨੀ ਹਜੇ ਉਹ ਆਦਮੀ ਖੜੀ ਰਹੇ ਪੂਰੇ ਡੋਲੇ ਨਾ ਕੋਈ ਸਾਹਿਬਜ਼ਾਦੇ ਡੋਲ ਗਏ ਕੌਣ ਡੋਲਿਆ ਖੋਪਰੀਆਂ ਲੈ ਗਿਆ ਕੋਈ ਡੋਲ ਗਏ ਕਬੀਰ ਨੂੰ ਹਾਥੀ ਮੂਹਰੇ ਸਿੱਟਿਆ ਡੋਲ ਗਏ ਇਹ ਡੋਲਦੇ ਕਿਉਂ ਡੋਲੇ ਦੇਵ ਲਿਖਿਆ ਕਬੀਰ ਨੇ ਲਿਖਿਆ ਕਬੀਰ ਨੂੰ ਹਾਥੀ ਮੂਹਰੇ ਸਿੱਟਿਆ ਕਹਿੰਦੇ ਦੇਖਦੇ ਤੂੰ ਡੋਲਦਾ ਕਿ ਨਹੀਂ ਡੋਲਦਾ ਦੇਖਦਾ ਕਹਿੰਦੇ ਇਹਨੂੰ ਪਰਖੋ ਵੀ ਡੋਲਦਾ ਗੱਲਾਂ ਕਰਦਾ ਕਹੇ ਡੋਲੂਗਾ ਅਜੇ ਪਰਖ ਲੈਂਦਾ ਨਾ ਫਿਰ ਕਰ ਹੀ ਨਾ ਦੂਏ ਪਾਸੇ ਵਾਲੇ ਰਾਜਾ ਕਿਵੇਂ ਪਰ ਇਹ ਗੱਲ ਬਰਦਾਸ਼ਤ ਕਰੇ ਡੋਲਦਾ ਨੀ ਮੈਂ ਇਹ ਰਾਜੇ ਨੂੰ ਚੈਲੇਂਜ ਹੈ ਇਹ ਮੌਤ ਨੂੰ ਚੈਲੇਂਜ ਹੈ ਅਸਲ ਦੇ ਵਿੱਚ ਮੌਤ ਦਾ ਡਰ ਰਾਜੇ ਕੋਲ ਮੌਤ ਦਾ ਡਰ ਹੁੰਦਾ ਹੋਰ ਕੋਈ ਨੀ ਹੁੰਦਾ ਰਾਜੇ ਕੋਲ ਮੌਤ ਤੋਂ ਬਿਨਾਂ ਹੋਰ ਕੋਈ ਡਰ ਨਹੀਂ ਹੈ ਦੁਨੀਆਂ ਨੂੰ ਆਪਣੇ ਕਾਬੂ ਕਰਨ ਵਾਸਤੇ ਸਭ ਤੋਂ ਬੜਾ ਡਰ ਬਹੁਤ ਹੈ ਜੀ।
मन और सब सुख लाने तो ताकि सहज सहज जस बोले रहे। ये गल तो हो गई डोलदारी। हुण गल दूई इहदे नाल शर्त यह है कि ओए मन लो तुसी के नाउंदे तो ओहदे कोल नवा खजाना हुंदा ताकि सहज सहज जस बोले दे। सहज अवस्था जो के वह अडोल अवस्था जो के वह जस करता हों परमेश्वर का। गुरबाणी उन्होंने रची जिन्हों ने गुरबाणी रची है उन्होंने गल है सहज सहज जस बोले दे। बोले देखदा क्यों नहीं है संत क्यों बनिया हो अपने अंदर मनता दूजे अंदर नहीं मनता। जब कुटल त्याग दिंदा है कुटल कांड खोल दिंदा है कुटल होंदी है दूसरे का शोषण करना अपनिया खोटिया भी खड़िया ने अगलिया दिया खड़िया भी खोटिया ने दूजिया दिया खड़िया गल भी खोटिया ने मेरिया खोटिया भी खड़िया ने कुटल कांड है। मेरे औगण भी गुण ने थोड़े गुण भी औगण ने एक कुटलता है कुटलता चलना एक कुटलता की चाल है। एक कौन है पंडित है एक संत ने जिन्ने भी मनमत्ता वाले ने मनमतिए ने मनमुख ने कुटल ने सारी अपनी गलत भी ठीक बन के छड़नी नहीं प्रचार नहीं सच न तोल मरोड़ के सिद्ध करना भी यह गलत है। जिन्नी भी उन्होंने तान लगना सच नियो लाने के अर्थ बनाने ने यह कोई पाठ अंतर कर कुछ भी कर अपनी गल न सही बनाने वास्ते ए खिलवाड़ कर कुटलवाड़ है। दूजे के सारे सारे बराबर ने सारे सब घट राम बोलता है या घट घट में हरजू बसदा यह गल नहीं मननी एक कुटलता है। मनदा कह दिया कुटल की गांठ खुल जाती है छड़ दिंदा कुटलता फिर मनदा भी यह बुद्ध समाज नहीं सारे अंदर जानदा होया भी मनदा नहीं है। पहला जब कुटलता की गांठ खोल लेना अंदरों आप कुटलता की गांठ आप राजी हुई है बनाई हुई है भी मनना नहीं हरामपणा बढ़िया जिना चेर मान हरामी है ना जिता ढेर वह कुटलता की गांठ उस कहने मान हरामी हो जिता ढेर कुटल गांठ जब खुले देव बार कुटलता की गठ खुल जाती है फिर सारे बुद्ध लगती है अपने आई सारे बराबर लगते ने फिर सारे बराबर लगते ने फिर ना कोई अपना ना कोई पराया ना कोई फिर आ जे चार वारण मिट जाते ने चार वारण उदो तक ने जिन्हें चर कुटल दी है फिर नहीं वर्ण कोई रहा फिर मानसिकी जात सब एक पहचान वो फिर तो सारे जी जंत एक ही लगते ने सारे मानस के थले वाले भी एक ही लगते हां बार बार माया पे अटके लै नर जा मन तोले देव जिस वक्त नर आदमी जब तोलदा ना इन गुरबाणी नू बचारदा है तो माया ते अटक जाती है गल जाके हुण असीं जद गल करते हैं किसी भगत की या गुरु नानक की या किसी होर की वो शरीर बूढ़े आता साढ़े नाल लेंदी साल ना देह मूहे आ जाती है। यह प्रॉब्लम आई है कबीर नू भी सारे नू आउंदी है सानू भी यही आ रही है सिखां नू यही प्रॉब्लम आ रही है। जब इन तोलदा ना ये जो बोल ने गुरबाणी के तोलन तोल बोल सच पूरा जद ये जो बोला तोलदा सच कि इन्हों की सच्चाई तोलदा है अतुल है ना जाने अतुल जद बचार गुरबाणी जद बचार माया फिर मूहरे आ जाती है माया ही मूहरे आती है जब भगत की गल करता माया मूहरे आ जाती है जद मां प्यो की गल करता माया वाले मां प्यो मूहरे आ जाते हैं।
ਜਿਹੜੇ ਮਾਂ ਪਿਓ ਦੱਸੇ ਨੇ ਨਿਰਾਕਾਰ ਉੱਥੇ ਨੀ ਬੁੱਧੀ ਉੱਥੇ ਨੀ ਜਾਂਦੀ ਮਾਇਆ ਤੋਂ ਗਾਹਾਂ ਬੁੱਧੀ ਨੀ ਜਾਂਦੀ ਮਾਇਆ ਤੇ ਜਾ ਕੇ ਬੁੱਧੀ ਕਿਉਂਕਿ ਇਹਦੇ ਕੋਲ ਗਿਆਨ ਅੰਦਰ ਮਾਇਆ ਨੂੰ ਦੇਖਣ ਵਾਲੇ ਨੇ ਮਾਇਆ ਤੇ ਅਟਕਦਾ ਸਾਰੀ ਸ਼ੁਰੂ ਤੇ ਹੁਣ ਮਾਇਆ ਤੋਂ ਜਾਣ ਦੇਖਣਾ ਤਾਂ ਇਹ ਬੁੱਧੀ ਮਾਇਆ ਤੋਂ ਅੱਗੇ ਨਹੀਂ ਦੇਖ ਸਕਦੀ ਜਦੋਂ ਤੱਕ ਵਿਵੇਕ ਬੁੱਧੀ ਨਹੀਂ ਬਣ ਜਾਂਦੀ ਮਾਇਆ ਤੋਂ ਅੱਗੇ ਨੂੰ ਦੀਦਾ ਹੀ ਨਹੀਂ ਇਸ ਕਰਕੇ ਗੁਰਬਾਣੀ ਨੀ ਵਿਚਾਰ ਹੋ ਰਹੀ ਕਿਸੇ ਤੇ ਵੀ ਮਾਇਆ ਤੇ ਹਟ ਗਿਆ ਅੰਦਰ ਜਾ ਕੇ ਇਸੇ ਕਰਕੇ ਪੰਡਿਤ ਨੇ ਕਰ ਜਿਹੜੇ ਸੀਗੇ ਅੰਦਰਲੇ ਸਰੀਰ ਦੇ ਹੱਥ ਸੀ ਬਾਹਰਲੇ ਸਰੀਰ ਦੇ ਹੱਥ ਬਣਾ ਲਏ ਅੰਦਰਲਾ ਸਰੀਰ ਛੱਡ ਦਿੱਤਾ ਇਹਦੀ ਗੱਲ ਹੈ ਦੇਹੀ ਗੁਪਤ ਦੇਹੀ ਦੀ ਗੱਲ ਹੈ ਗੁਪਤ ਦੇਹੀ ਤਿਆਗ ਕੇ ਬਾਹਰਲੀ ਜਿਹੜੀ ਜੜ ਦੇਹੀ ਹੈ ਇਹਦੀ ਗੱਲ ਇਹਦੇ ਨਾਲ ਜੋੜ ਲਿਆ ਸਾਰੇ ਗਿਆਨ ਭਾਵੇਂ ਕਬੀਰ ਨੇ ਗਿਆਨ ਦੇ ਦਿੱਤਾ ਗੁਰਬਾਣੀ ਨੇ ਗਿਆਨ ਦੇ ਦਿੱਤਾ ਪਰ ਅਸੀਂ ਬਾਹਰਲੇ ਸਰੀਰ ਨਾਲ ਜੋੜੀ ਬੈਠੇ ਹਾਂ ਬਾਹਰਲੇ ਸਰੀਰ ਨਾਲ ਜੋੜ ਕੇ ਸੰਤ ਬਾਹਰਲੇ ਸਰੀਰ ਨਾਲ ਕਰਦੇ ਨੇ ਚਰਨਾਂ ਦੀ ਧੂੜ ਚਰਨ ਬਣਾ ਲਏ ਪੈਰ ਇਹਦੇ ਇਹਦੇ ਤੇ ਉੱਤੇ ਜਿਹੜੀ ਗਰਦ ਪਈ ਹੋਈ ਉਹਨੂੰ ਬਣਾ ਲਿਆ ਧੂੜ ਅਟਕ ਗਿਆ ਨਾ ਮਾਇਆ ਤੇ ਅੱਗੇ ਮਾਇਆ ਤੇ ਅਟ ਗਏ ਇਸ ਤਰੀਕੇ ਨਾਲ ਸੰਤ ਬਣਾ ਲਿਆ ਸਰੀਰ ਨੂੰ ਕੱਪੜੇ ਬਣਾ ਕੇ ਸਰੀਰ ਤਾਂ ਸੰਤ ਹੈ ਨੀ ਸਰੀਰ ਤਾਂ ਸੰਤ ਹੈ ਨੀ ਜਿਹੜਾ ਸਰੀਰ ਦੇ ਵਿੱਚ ਬੋਲਦਾ ਜੁੜਿਆ ਹੋਇਆ ਸਰੀਰ ਨਾਲ ਤਿਲਕੁਟੀ ਚ ਉਹ ਵੀ ਸੰਤ ਨਹੀਂ ਹੈ ਜਲ ਜੰਮਿਆ ਸੀ ਅਸ਼ਾਂਤ ਜੰਮਿਆ ਸੀ ਜੇ ਅਸ਼ਾਂਤ ਸੀ ਤਾਂ ਹੀ ਕੱਪੜੇ ਪਾ ਕੇ ਸੰਤ ਕਹਾਇਆ ਸੰਤ ਕੱਪੜੇ ਪਾ ਕੇ ਕਹਾ ਲਿਆ ਪਰ ਸ਼ਾਂਤੀ ਮਿਲੀ ਨਹੀਂ ਸ਼ਾਂਤੀ ਪ੍ਰਾਪਤ ਕਰਨ ਦੀ ਕੱਪੜੇ ਚਾਹੇ ਪਾਉਂਦਾ ਚਾਹੇ ਨਾ ਪਾਉਂਦਾ ਅੰਮ੍ਰਿਤ ਛਕਣਾ ਸੀ ਨਾਮ ਸਿੱਖਾਂ ਨੇ ਪੌੜ ਚਾਹੇ ਛਕਦੇ ਚਾਹੇ ਨਾ ਛਕਦੇ ਪੌੜ ਤਾਂ ਪਹਿਲਾਂ ਕਿਹੜਾ ਛਕੀ ਸੀ ਕਿਸੇ ਨੇ ਪਹਿਲਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੇ ਪੌੜ ਛਕੀ ਸੀ ਲੈਣੇ ਨੇ ਅੰਮ੍ਰਿਤ ਛਕਿਆ ਨਾਨਕ ਤੇ ਪੌੜ ਤਾਂ ਲਈ ਨਹੀਂ ਸੀ ਅਮਰਦਾਸ ਨੇ ਲੈਣਾ ਤੇ ਛਕਿਆ ਨਾਨਕ ਤੇ ਛਕਿਆ ਕਹਿ ਲੋ ਦੂਜੇ ਨਾਨਕ ਤੇ ਛਕਿਆ ਤੀਆ ਨਾਨਕ ਬਣਿਆ ਪੌੜ ਤਾਂ ਲਈ ਨਹੀਂ ਸੀ ਇਹ ਪੌੜ ਦੀ ਚੀਜ਼ ਹੈ ਜਿਹਨੂੰ ਅੰਮ੍ਰਿਤ ਕਹਿਤਾ ਪੌੜ ਨੂੰ ਅੰਮ੍ਰਿਤ ਕਹਿ ਕੇ ਸਾਰੀ ਕਹਾਣੀ ਨੂੰ ਪੁੱਠਾ ਗੇੜਾ ਦੇਤਾ ਜੇ ਅੰਮ੍ਰਿਤ ਹੈ ਤਾਂ ਛੱਤੀ ਅੰਮ੍ਰਿਤ ਹਜੇ ਪਹਿਲਾਂ ਪਏ ਨੇ ਸਾਡੇ ਕੋਲ ਅੰਮ੍ਰਿਤ ਹੈ ਬਹੁਤ ਘਟੀਆ ਚੀਜ਼ ਹੈ ਫਿਰ ਇਹ ਅੰਮ੍ਰਿਤ ਕਹਿ ਕੇ ਅਸੀਂ ਦੇਖੋ ਬੁੱਧੀ ਆਪਣੇ ਮੂਰਖਾਂ ਮੂਰਖ ਜਿਹੜੇ ਨੇ ਉਹ ਆਪਣੇ ਆਪ ਨੂੰ ਬੁੱਧੀ ਬਾਲ ਦੇ ਸਮਝ ਰਹਿਣ ਸਾਰੀ ਗੱਲ ਖਰਾਬ ਕਰ ਦਿੰਦੇ ਨੇ ਮੂਰਖਾਂ ਨੇ ਉਹਨੂੰ ਅੰਮ੍ਰਿਤ ਦਾ ਨਾਮ ਦੇ ਦਿੱਤਾ ਇਹ ਨਹੀਂ ਸੋਚਿਆ ਛੱਤੀ ਅੰਮ੍ਰਿਤ ਇਹੋ ਜਿਹੇ ਪਹਿਲਾਂ ਹੀ ਪਏ ਨੇ ਸ਼ਾਸਤਰਾਂ ਨੇ ਬੰਨੇ ਹੋਏ ਜੇ ਪ੍ਰਸਾਦ ਛੱਤੀ ਅੰਮ੍ਰਿਤ ਹੋਏ ਤੇ ਠਾਕਰ ਕੋਲ ਖਬਰ ਹੋਏ ਜਿਹੜਾ ਸਰੀਰ ਖਾਂਦਾ ਪੀਂਦਾ ਅੰਮ੍ਰਿਤ ਨੇ ਉਹ ਤਾਂ ਮਾਇਆ ਦੇ ਨੇ ਛੱਤੀ ਪਹਿਲਾਂ ਨੇ ਇੱਕ ਨੰਬਰ ਹੋਰ ਵੱਧ ਕੇ ਸੈਂਤੀ ਹੋ ਗਏ ਵੈਸੇ ਛੱਤੀ ਦਾ ਮਤਲਬ ਛੱਤੀ ਨੀ 36 ਨਹੀਂ ਹੁੰਦਾ ਛੱਤੀ ਦਾ ਮਤਲਬ ਅਣਗਿਣਤ ਹੁੰਦਾ ਛੱਤੀ ਲਫ਼ਜ਼ ਆਇਆ ਹੋਇਆ ਅਣਗਿਣਤ ਜਿੰਨੇ ਅਸੀਂ ਕਹਿੰਦੇ ਅੰਮ੍ਰਿਤ ਨੇ ਸਾਰੇ ਖਾਣਾ ਪੀਣਾ ਪਵਿੱਤਰ ਹੈ ਜਿਹੜਾ ਖਾਣਾ ਪੀਣਾ ਪਵਿੱਤਰ ਲਿਖਿਆ ਉਹ ਅੰਮ੍ਰਿਤ ਨੇ ਸਾਰੀ ਤੇ ਇਹ ਵੀ ਖਾਣ ਵਾਲੀ ਚੀਜ਼ ਪੀਣ ਵਾਲੀ ਚੀਜ਼ ਅੰਮ੍ਰਿਤ ਹੈ ਤੇ ਇਹ ਤਾਂ ਫਿਰ ਕੋਈ ਬੜੀ ਨਾ ਰਹਿ ਗਈ ਇਹਨਾਂ ਅੰਮ੍ਰਿਤਾਂ ਨੂੰ ਕਹਿ ਵਿਖਿਆ ਅੰਮ੍ਰਿਤ ਇਹ ਕਹਿ ਇਹ ਤਾਂ ਫਿਰ ਵਿਖਿਆ ਬਣ ਗਏ ਗਾਹ ਜਾ ਕੇ ਗੁਰਬਾਣੀ ਨੇ ਵਿਖਿਆ ਬਣਾਤਾ ਇਹਨੂੰ ਤਾਂ ਜੇ ਰਹਿੰਦੀ ਪਾ ਤਾਂ ਵਿਖਿਆ ਨਹੀਂ ਸੀ ਬਣ ਸਕਦੀ ਅੰਮ੍ਰਿਤ ਬਣਿਆ ਔਰ ਵਿਖਿਆ ਵੀ ਬਣ ਗਈ ਨਾਲੇ ਅੰਮ੍ਰਿਤ ਨੂੰ ਮੰਨਿਆ ਵਿਖਿਆ ਬਣ ਗਿਆ ਗੁਰਬਾਣੀ ਨੇ ਵਿਖਿਆ ਬਣਾਤਾ ਸਰੀਰ ਨੇ ਜੋ ਖਾ ਲਿਆ ਪੀ ਲਿਆ ਵਿਖਿਆ ਕਿਉਂਕਿ ਸਰੀਰ ਵੀ ਵਿਖਿਆ ਵਿਸ਼ਟਾ ਦਾ ਕੀੜਾ ਵਿਸ਼ਟਾ ਬਾਰੇ ਸਮਝੋ ਵਿਸ਼ਟਾ ਦੇ ਕੀੜੇ ਜਿਹੜੇ ਵਿਸ਼ਟਾ ਸਮਾਏ ਹੋਏ ਤੇ ਉਹਨਾਂ ਨੇ ਅੰਮ੍ਰਿਤ ਕਹਿਤਾ ਪੰਡਤ ਤੋਂ ਪ੍ਰਭਾਵਿਤ ਸੀਗੇ ਅੰਮ੍ਰਿਤ ਨੂੰ ਬਹੁਤ ਚੰਗੀ ਚੀਜ਼ ਮੰਨ ਲਿਆ ਸੀ ਉਹ ਅੰਮ੍ਰਿਤ ਦਾ ਨਾਮ ਸੀਗਾ ਉਹ ਕਿਹਨੇ ਪੀਣਾ ਸੀ ਉਹ ਪੀਣਾ ਸੀ ਬੰਦ ਆਤਮਾ ਨੇ ਛਕਣਾ ਸੀ ਅੰਮ੍ਰਿਤ ਛਕਾਤਾ ਸਰੀਰ ਨੂੰ ਕਮਾਇਆ ਤੇ ਢੰਗੇ ਨੂੰ ਆ ਕੇ ਆਤਮਾ ਦੀ ਖੁਰਾਕ ਸਰੀਰ ਨੂੰ ਦੇ ਕੇ ਕਹਿ ਤਲਾ ਜੀ ਹੋ ਗਿਆ ਜੀ ਹੋ ਗਿਆ ਕੰਮ ਹੋ ਗਿਆ ਖੁਰਾਕ ਆਤਮਾ ਦੀ ਸੀ ਤਾਂ
मत जो सामने देखे कुंडल गाठ जो खोले देव जाने मन लैंदा ना भी सारिया च यही आत्मा उही जोत है अंतरात्मा की आवाज भी सारिया च उही है फिर कुटलता की गांठ छड़ दिंदा फिर अपने आप नूं चंगा सुपीरियर और दूजे नूं इनफीरियर नहीं समझदा नहीं की करदा अपन को दीर्घ कल मानदा अपने आप नूं तां वड्डा मानदा पूरा दूजे नूं अलग मात्रा मानदा अधूरे मानदा दुनिया अधूरिया है पूरा आप संत बन गया सब को पूरा आपो होगा घट ना को आखा अपने आप सारे पूरे बन गए एक कुटलता की गांठ है अपने आप पूरा बन जाना अपने आप तो पूरा अगे जाके पता लगू पूरे अधूरे का सचखंड कहना धक्के ना जा बड़ेगा इस करके कुटलता की दी है इन्होंने लोगों की कुटल बार बार माया से अटके लै नर जा मन तोले देव जब नर लैके तोलदा ना बाणी समझने की कोशिश करता तो माया से अटक जाता आके माया दीदी माया से परे की गल कर दी है गुरबाणी पर माया से परे साड़ी अकल नहीं जा रही बुद्ध नहीं जा रही गुरबाणी समझते बुद्धि जा डिवेलप हो जू जाते समझ आनी है समझते जिन्ना चिर मनदा नहीं उन्ना चिर समझ भी नहीं आती होर जिन्नी क मन लैने उन्नी क समझ सानू पक्की रहती है साडे कोल पौड़ी ते कदे खड़े हां भी पौड़ियां सानू दिखदियां ने उत्ते दिखी जाण दा की फर्क है जब पौड़ी ते चढ़ांगे तां उत्ते गां उन्नी रहणियां ने एक एक चढ़ते जावे एक एक गल बनते जावे गुरबाणी की शिखर पहुंचा जी गल बननी पौड़ी चढ़ गए जी गल बननी पौड़ी चढ़ गए जी गल बननी पौड़ी चढ़ गए बंदी तो एक बनी बंदी एक बनी प्रैक्टिकली पढ़ सारी लई सुन सारी लई समझ सारी लई माया से अटके रहो बनता क्यों नहीं माया नहीं ना मन दी माया छड़नी पैंदी है माया नहीं मननी मन दी सानू गुरबाणी नू मनने दे विच माया ही अड़क है माया दी इच्छा नू अड़क है लोभ त्यागण नू कहंदी है गुरबाणी लोभ असीं त्यागदे नहीं इही अड़क है माया अड़का है इहदे मन च शरीर अड़का है शरीर दीआं लोड़ां अड़का ने या फिर साड़ी होबे अड़का बड़ा बन की इच्छा ये दोए साडे च औगण ने यह औगण मनना नहीं दिंदे इसे करके कोई सुरत माया च रहिंदी है माया ते आके अटक जाती है बुद्धि जब धन की गल हुंदी है तो माया का धन उन्होंने देखो ना लक्ष्मी बनाई है लक्ष्मी लफदा लक्ष्मी लखन का मतलब देखना हुंदा बल्कि देखना भी नहीं हुंदा देखना होंगे लखन लाना दगा ला भी आत्म दर्शन लखमी कहते उन्होंने बनाता हाथों चो मोती निकलते हैं गुरमत लखमी है गुरमत ने दर्शन कराने ने आत्म दर्शन भी का मतलब मैं अपना अपना आत्म दर्शन लखमी का मतलब है आत्म दर्शन एदा किवें ने माया बनाती है लख दी कित भी बनाती हथा चो हीरे मोती झड़ते ने माया बना के रखती हर चीज की माया बनाती हर चीज की माया बनाती माया की देवी है जी संसारी माया की संसारी माया तो गुरमत छड़ाउंदी है संसारी माया सचखंड किस कम की असल ये लोग जेडे सुरग नरक आले ने यह सचखंड का वर्का पाड़िया है इन्होंने सचखंड वाली कथा का तो वर्का ही पाड़िया हो सिमरत शास्त्र के जिगरे नहीं सचखंड का तत् ज्ञान का जिगरे नहीं उथे तत् ज्ञान तो सखड़ी विचारधारा बनाती अगला इतिहास है जिन्ना सच ओ तत् ज्ञान की कड़ी गल है इतिहास तत् ज्ञान का मतलब ही नहीं हों घटनावान होंगे जिंदगी दी
ਸਾਡਾ ਵਿਸ਼ਾ ਤੱਤ ਗਿਆ ਹੁੰਦਾ ਤੱਤ ਵਸਤੂ ਦਾ ਬਣਾ ਤਾਂ ਅਸੀਂ ਕੁਛ ਹੋਰ ਏ ਭਾਈ ਗੁਰਦਾਸ ਦੀਆਂ ਵਾਲਾਂ ਚ ਇੱਕ ਵੀ ਤੱਤ ਗਿਆਨ ਦੀ ਗੱਲ ਨੀ ਇੱਕ ਵੀ ਦੱਸਣ ਕਿਹੜੀ ਗੱਲ ਤੱਤ ਗਿਆਨ ਦੀ ਉਲਟੀਆਂ ਗੱਲਾਂ ਨੇ ਸਭ ਇਤਿਹਾਸ ਜਿੱਥੇ ਇਤਿਹਾਸ ਅੱਗੇ ਵੱਧ ਗਿਆ ਉੱਥੇ ਤੱਤ ਗਿਆਨ ਕਿੱਥੇ ਰਹਿ ਗਿਆ ਇਤਿਹਾਸ ਲੈ ਕੇ ਵੱਧਦਾ ਉਹ ਤਾਂ ਭਾਈ ਗੁਰਦਾਸ ਦੀਆਂ ਬਾਰਾਂ ਹੀ ਨਹੀਂ ਅਸਲ ਦੇ ਵਿੱਚ ਭਾਈ ਗੁਰਦਾਸ ਦਾ ਨਾਂ ਵਰਤਿਆ ਉਹਨਾਂ ਦੇ ਨੀ ਕਹਿੰਦੇ ਵੀ ਉਹ ਬਾਰਾਂ ਦੀ ਉੱਥੇ ਨਾਂ ਹੈਗਾ ਕਿਸੇ ਦਾ ਕਿਸੇ ਬਾਰ ਚ ਕਿਸੇ ਦਾ ਨਾਂ ਨਹੀਂ ਦਸ ਬਾਰਾਂ ਤੁਹਾਨੂੰ ਕਹਿਣਾ ਜਿਹਦੇ ਵਿੱਚ ਸਬੂਤ ਦਾ ਨਾਂ ਹੈਗਾ ਜਿੱਥੇ ਕਿਸੇ ਦਾ ਨਾਂ ਨੇ ਉਹਨੂੰ ਨੀ ਕਹਿੰਦੇ ਕਿਉਂ ਉਹ ਜਿਹੜੇ ਦਸ ਬਾਰਾਂ ਦੇ ਖਿਲਾਫ ਵਾਲੇ ਨੇ ਇਹਨਾਂ ਦੇ ਬਜ਼ੁਰਗਾਂ ਨੇ ਬਣਾਈਆਂ ਨੇ ਬਾਰਾਂ ਤਾਂ ਨੀ ਕਹਿੰਦੇ ਉਹਨਾਂ ਨੂੰ ਜੇ ਤੁਹਾਨੂੰ ਬਾਰਾਂ ਦੀ ਸਮਝ ਨੀ ਆਇਆ ਵੀ ਗੁਰਮਤ ਦੇ ਖਿਲਾਫ ਨੇ ਤਾਂ ਤੁਸੀਂ ਬਿਜੋਲੀ ਪਾ ਕੇ ਨੂੰ ਸਦਾਈਓ ਤੁਹਾਨੂੰ ਗੁਰਮਤੀ ਸਮਝ ਆਈ ਜਾਂ ਫਿਰ ਤੁਸੀਂ ਜਾਣ ਬੁੱਝ ਕੇ ਕਰਦੇ ਹੋ ਤੁਸੀਂ ਉਹੀ ਉਹ ਧੀਰਬੰਦੀ ਆਰਾਮ ਰਹੀ ਜਿਹੜੇ ਪਿੱਛੇ ਤੋਂ ਆ ਰਹੇ ਲੋਕ ਹੁਣ ਦੋਹਾਂ ਚੋਂ ਕੀ ਹੋ ਤੁਸੀਂ ਫੈਸਲਾ ਕਰੋ ਗੁਰਦਾਸ ਦੀਆਂ ਵਾਰਾਂ ਲਿਖਾਈਆਂ ਗਈਆਂ ਨੇ ਉਲਟੇ ਰਾਹ ਪਾਉਣ ਵਾਸਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਉਸੇ ਜ਼ਮਾਨੇ ਚੱਲਿਆ ਹੋਇਆ ਬਾਬੂ ਤੇਜਾ ਸਿੰਘ ਦੇ ਖਿਲਾਫ਼ ਹੁਕਮਨਾਮਾ ਜਾਰੀ ਹੋਇਆ ਹੋਇਆ ਸਟੈਂਡ ਕਰਦਾ ਹੁਣ ਥੈਂਕ ਜੀ ਰਣਧੀਰ ਸਿੰਘ ਦਾ ਚੇਲਾ ਵਾਹਿਗੁਰੂ ਵਾਹਿਗੁਰੂ ਛੱਡਿਆ ਨੀ ਉਹਨਾਂ ਨੇ ਰੈਤ ਦੇ ਨਾਲ ਮਰਿਆਦਾ ਜੋੜੀ ਇਹਨਾਂ ਨੇ ਇਹ ਸਭ ਕੁਛ ਤਾਂ ਹੁਣ ਰਿਕਾਰਡ ਹੈ ਇਹ ਤਾਂ ਕਾਨ ਦੇ ਨਾਭੇ ਵਾਲੇ ਮਹਾਨ ਕੋਈ ਸੀ ਵੀ ਇਹਦਾ ਥੋੜਾ ਜਿਹਾ ਬੇੜਾ ਆਉਂਦਾ ਇਹ ਸਭ ਕੁਛ ਪਤਾ ਹੈ ਇਹ ਕਿਉਂ ਨੀ ਪ੍ਰਚਾਰ ਕਰਦੇ ਅਕਾਲੀ ਖੁਦ ਛੱਡੀ ਫਿਰਦੇ ਨੇ ਨਾ ਇਹਨਾਂ ਨੂੰ ਬੰਦਾ ਬਹਾਦਰ ਕਿਉਂ ਚੰਗਾ ਲੱਗਿਆ ਇਹ ਉਹੋ ਜਿਹਾ ਹੀ ਨਾ ਜਾਇਜਾ ਬੰਦਾ ਬਹਾਦਰ ਹੈ ਜਿਹੜੇ ਰਾਜ ਕਰੇਗਾ ਖਾਲਸਾ ਤੇ ਸਾਰੀ ਹੀ ਉਹ ਕਾਮਯਾਬੀ ਸੀ ਇਹ ਜਿੰਨੇ ਕਾਮਯਾਬੀ ਸੀ ਧੀਰ ਬੱਲੀਆਂ ਦੀ ਰਾਮ ਰਹੀ ਦੀ ਇਹ ਰਾਜ ਕਰੇਗਾ ਖਾਲਸਾ ਉਹਨੂੰ ਵਿਸਣ ਵਾਲੇ ਸੀ ਸਾਰੀ ਜਿਹੜੇ ਦੂਏ ਤੇ ਗੁਰੂ ਵਾਲੇ ਅਕਾਲੀ ਫੂਲਾ ਸੀ ਉਹ ਅੱਡ ਬੈਠੇ ਸੀ ਰਾਜ ਨਹੀਂ ਕਰਦੇ ਵੱਖਰੇ ਬੈਠੇ ਨੇ ਇਹ ਕਾਹਦੇ ਪ੍ਰਚਾਰ ਕਰਨਗੇ ਅਕਾਲੀ ਫੂਲਾ ਸਿੰਘ ਦਾ ਕਿਉਂ ਕਰਨਗੇ ਗੁਰਬਾਣੀ ਦਾ ਕੱਲ ਝੰਡਾ ਵਰਦਾ ਅਕਾਲੀ ਫੂਲਾ ਸਿੰਘ ਗੁਰਮਤ ਦਾ ਇਹ ਨੀ ਹੈਗੇ ਪਹਿਲਾਂ ਤੇ ਨੀ ਹੈ ਮੂਰਤੀਆਂ ਵਾਲੀਆਂ ਰਜਿਸਟਰ ਨੇ ਚਕਾਈਆਂ ਅੰਗਰੇਜ਼ਾਂ ਨੇ ਦੇਖੋ ਅੰਗਰੇਜ਼ਾਂ ਨੇ ਚਕਾਈਆਂ ਨੇ ਜਿਹਨਾਂ ਦਾ ਧਰਮ ਹੀ ਨਹੀਂ ਹੈ ਜਿਹਦਾ ਧਰਮ ਹੈ ਵਾਲ ਲਿਓ ਕਿਹੜੀ ਗੱਲ ਦਾ ਨੀ ਪਤਾ ਹੁਣ ਪਬਲਿਕ ਨੂੰ ਜੇ ਨਹੀਂ ਪਤਾ ਹੋਣ ਲੱਗ ਜੂ ਹੁਣ ਜੀ ਰਣਜੀਤ ਸਿੰਘ ਦੀ ਗੁਲਾਮੀ ਕਿਉਂ ਹੁੰਦੀ ਹੈ ਪਹਿਲਾਂ ਕਿਉਂ ਨਹੀਂ ਸੀ ਹੁੰਦੀ ਪਹਿਲਾਂ ਦੀਆਂ ਲਿਖਤਾਂ ਲਿਖਣ ਵਾਲੇ ਸਾਰੇ ਗੁਰਮਤ ਵਿਰੋਧੀ ਨੇ ਲਿਖਣ ਵਾਲੇ ਜਿਹੜੀਆਂ ਲਿਖਤਾਂ ਪੜ੍ਹਦੇ ਨੇ ਨਾ ਸਾਰੇ ਗੁਰਮਤ ਵਿਰੋਧੀ ਨੇ ਗੁਰੂ ਘਰ ਦੇ ਵਿੱਚ ਤਾਂ ਕੋਈ ਇਤਿਹਾਸ ਲਿਖਦਾ ਹੀ ਨਹੀਂ ਹੁੰਦਾ ਸੀ ਬ੍ਰਹਮਾਂ ਦੇ ਇਤਿਹਾਸ ਨਹੀਂ ਲਿਖਦੇ ਹੁੰਦੇ ਇਤਿਹਾਸ ਦਾ ਵਿਸ਼ਵਾਸ ਨਹੀਂ ਉਹਨਾਂ ਦਾ ਇਤਿਹਾਸ ਮਾਇਆ ਤੇ ਅਟਕਾਉਣ ਵਾਲਾ ਹੁੰਦਾ ਜਿਹੜੇ ਇਤਿਹਾਸਕਾਰ ਨੇ ਵਾਰ ਵਾਰ ਮਾਇਆ ਤੇ ਅਟਕਦੇ ਰਹਿੰਦੇ ਸਾਡਾ ਮਾਇਆ ਨਾਲ ਕੋਈ ਰਿਸ਼ਤਾ ਨੀ ਮਾਇਆ ਅਸੀਂ ਛੱਡਣੀ ਹੈ ਇਤਿਹਾਸ ਨਾਲ ਵੀ ਸਾਡਾ ਕੋਈ ਰਿਸ਼ਤਾ ਨੀ ਜਿਹਦਾ ਮਾਇਆ ਨਾਲ ਰਿਸ਼ਤਾ ਨੀ ਉਹਦਾ ਇਤਿਹਾਸ ਨਾਲ ਰਿਸ਼ਤਾ ਨੀ ਜਿਹਦਾ ਸੰਸਾਰੀ ਮਾਂ ਪਿਓ ਨਾਲ ਕੋਈ ਰਿਸ਼ਤਾ ਨੀ ਇਤਿਹਾਸ ਨਾਲ ਕੋਈ ਰਿਸ਼ਤਾ ਨੀ ਜਿਹਦਾ ਨਿਰਾਕਾਰੀ ਦੁਨੀਆਂ ਦੇ ਵਿੱਚ ਜਿਹਨੇ ਵਿਚਰਨਾ ਜਿਹਨੇ ਗੱਲਬਾਤ ਦੇ ਵਿੱਚ ਨਿਰਾਕਾਰੀ ਦੁਨੀਆਂ ਦੇ ਵਿੱਚ ਵਿਚਰਨਾ ਉਹਨੇ ਸੰਸਾਰ ਰਿਸ਼ਤੇ ਭੁੱਲ ਕੇ ਹੀ ਵਿਚਰ ਹੁੰਦਾ ਹੈ ਸੰਸਾਰੀ ਰਿਸ਼ਤਿਆਂ ਨੂੰ ਸੰਸਾਰ ਨੂੰ ਭੁੱਲ ਕੇ ਹੀ ਵਿਚਰ ਹੁੰਦਾ ਉਹ ਮਾਸੋ ਸਭੇ ਸਾਖਤਾ ਬੁੱਲਦਾ ਅਡਵਾਂਸ ਦੇ ਰਿਸ਼ਤੇ ਨੇ ਖੂਨ ਦੇ ਰਿਸ਼ਤਿਆਂ ਨੂੰ ਤਾਂ ਬੁੱਲਦਾ ਉਹ ਆਤਮਾ ਦਾ ਕੋਈ ਰਿਸ਼ਤਾ ਨਹੀਂ ਹੈ ਆਤਮਾ ਦਾ ਰਿਸ਼ਤਾ ਗੁਰਮੁਖਾਂ ਦਾ ਗੁਰਮੁਖਾਂ ਨਾਲ ਮਨਮੁਖਾਂ ਦਾ ਮਨਮੁਖਾਂ ਨਾਲ ਕੂੜਾ ਜਾਏ ਬਹਿ ਕੂੜਿਆਰਾ ਪਾਸ ਕੂੜਿਆਰ ਜੇ ਸੰਗਤ ਦੇ ਵਿੱਚ ਆਪ ਹੀ ਬਹਿੰਦੇ ਸੀ ਗੁਰੂ ਘਰ ਚ ਕਦੇ ਤਾਂ ਉਹ ਸੁਣ ਕੇ ਉਹ ਇਹ ਦੇਖਦੇ ਸੀ ਵੀ ਇਹਨਾਂ ਤੇ ਅਸੀਂ ਟਿੱਪਣੀ ਕੀ ਕਰਨੀ ਹੈ ਅਸਲ ਲੈਣੀ ਸੀ ਆਉਂਦੇ ਉਹ ਨੁਕਸ ਕੱਢਣ ਆਉਂਦੇ ਸੀ ਪਰ ਜਾਂਦੇ ਸਾਰੇ ਕੂੜਿਆਰਾਂ ਕੋਲ ਜਾ ਕੇ ਉੱਥੇ ਵੀ ਦੱਸਦੇ ਤੇ ਵੀ ਇਹਨਾਂ ਦੇ ਖਿਲਾਫ਼ ਆਪਾਂ ਕੀ ਕਹਿਣਾ ਉਹਦਾ ਨੀਅਤ ਬਦ ਨੀਅਤ ਨਾ ਹੁੰਦੇ ਸੀ
ਇਹ ਲੋਕ ਵੀ ਬਦ ਨੀਅਤ ਨਾਲ ਗੁਰੂ ਦਸਮ ਪ੍ਰੰਥ ਨੂੰ ਪੜ੍ਹਦੇ ਨੇ, ਜਿਹੜੇ ਨੀਅਤ ਬਦ ਨਾਲ ਪੜ੍ਹਦੇ ਨੇ। ਜਿਹੜਾ ਟੀਕਾ ਕੀਤਾ ਤਾਰਾ ਸਮਰੋਤ ਨੇ ਬਦ ਨੀਅਤ ਨਾਲ ਕੀਤਾ ਹੋਇਆ ਟੀਕਾ ਸਾਬਤ ਹੁੰਦਾ। ਜੇ ਪਹਿਲਾਂ ਕਿਸੇ ਨੂੰ ਪਤਾ ਨਹੀਂ ਤਾਂ ਅਸੀਂ ਸਾਬਤ ਕਰ ਦਿੰਦੇ ਵੀ ਬਦ ਨੀਅਤ ਨਾਲ ਕੀਤਾ ਹੋਇਆ ਟੀਕਾ। ਜਦ ਉਹਦੀ ਨੀਅਤ ਬਦ ਨੀਅਤ ਸੀ ਉੱਥੇ ਕਰਾਇਆ ਕਿਉਂ ਟੀਕਾ? ਰੌਲਾ ਜ਼ਰੂਰ ਪਾਇਆ ਕੋਈ ਲੋਕਾਂ ਨੇ, ਪਰ ਇਹ ਸਾਬਤ ਨਹੀਂ ਕੀਤਾ ਵੀ ਬਦ ਨੀਅਤ ਹੈ ਇਹਦੀ। ਜਿਹੜੇ ਸਾਬਤ ਨਹੀਂ ਕਰ ਸਕਦੇ ਬਦ ਨੀਅਤ, ਉਹਨਾਂ ਦਾ ਹੁਣ ਪ੍ਰਚਾਰ ਕਰਦੇ ਨੀ ਦਿੱਤੇ ਹੋਣਾ। ਦਿੱਤੇ ਨੂੰ ਕੀ ਪਤਾ ਗੁਰਮਤ ਕੀ ਹੁੰਦੀ ਹੈ? ਦਿੱਤੇ ਨੂੰ ਟੀਕਾ ਆਪ ਲੱਗਦਾ, ਫਿਰ ਅਸੀਂ ਮੰਨ ਲੈਂਦੇ ਵੀ ਦਿੱਤੇ। ਜਿਹੜੇ ਰੌਲਾ ਪਾਉਣ ਵਾਲੇ ਨੇ ਉਹ ਵੀ ਕੀ ਨੇ? ਵੀ ਦਿੱਤੇ ਉਹਦਾ ਨਾਮ ਤਾਂ ਕੁਛ ਬਣ ਜਾਊ, ਅਸੀਂ ਉੱਥੇ ਸਰਕਾਰ ਕੁਛ ਉਹ ਬਣਾ ਦੂੰਗੀ, ਅਸੀਂ ਉੱਥੇ ਦੇ ਅਧਿਕਾਰੀ ਬਣ ਜਾਂਗੇ। ਸਭ ਥੱਲੇ ਦੀਆਂ ਗੱਲਾਂ ਨੇ ਇਹ। ਨਵੀਆਂ ਨਵੀਆਂ ਸੰਸਥਾਵਾਂ ਬਣਾਈ ਜਾਣੀ, ਉਹਦੀ ਚੇਅਰ ਲੱਗ ਜਾਏ ਉੱਥੇ ਅਸੀਂ ਬਹਿ ਜਾਂਗੇ। ਇਹ ਉਹਨਾਂ ਦਾ ਦ੍ਰਿਸ਼ਟੀਕੋਣ ਭੈੜਾ, ਪੰਡਤ ਵਾਲਾ ਦ੍ਰਿਸ਼ਟੀਕੋਣ, ਜਾਤ ਪਾਤ ਵਾਲਾ ਦ੍ਰਿਸ਼ਟੀਕੋਣ ਉਹਨਾਂ ਦੀ। ਆਪ ਗੁਰੂ ਘਰ ਨੇ ਜਾਤ ਪਾਤ ਛੜਾਈ ਹੈ, ਤੁਹਾਡੇ ਚ ਉਹੀ ਫਸ ਗਈ। ਉਹ ਜੀ ਮਤਲਬ ਹੈ ਬੈਕਵਰਡ ਕਲਾਸਿਸ ਦੇ ਵਿੱਚੋਂ ਸੀ, ਬੈਕਵਰਡ ਕਲਾਸਿਸ ਵਾਲੇ ਉਹਦੀ ਫੇਵਰ ਕਰਨ, ਤੁਸੀਂ ਤਾਂ ਜਾਤ ਪਾਤ ਨੂੰ ਸਮਾਂ ਬੜਾਵਾ ਦਿੰਦੇ ਹੋ। ਆਪ ਸਿੱਖੀ ਦੀ ਕਿਹੜੀ ਗੱਲ ਹੈਗੀ ਤੁਹਾਡੇ ਚ? ਬਈ ਸਿੱਖੀ ਦਾ ਇਸ ਗੱਲ ਦਾ ਕੀ ਸੰਬੰਧ ਹੈ? ਸਿੱਖੀ ਕੁਛ ਹੋਰ ਚੀਜ਼ ਹੈ। ਕਬੀਰ ਨਾਲ ਕੋਈ ਵਿਤਕਰਾ ਰੱਖਿਆ ਹੋਇਆ, ਰਵਿਦਾਸ ਨਾਲ ਕੋਈ ਵਿਤਕਰਾ ਰੱਖਿਆ ਹੋਇਆ, ਪਰ ਹੋਵੇ ਤਾਂ ਸਹੀ ਪੱਲੇ ਕੋਲ ਦੱਸਿਆ ਮੈਂ ਪੱਲੇ ਕੀ ਹੈ ਉਹ ਤਾਂ ਦਿਖਾਓ, ਇਹ ਤੁਹਾਡੇ ਪੱਲੇ ਕੀ ਹੈ ਤੁਸੀਂ ਉਹ ਦਿਖਾ ਦਿਓ। ਇਹ ਲੋਕ ਕੌਣ? ਸਾਰੇ ਸਿਆਸੀ ਲੋਕ ਨੇ, ਇਹ ਸਭ ਸਿਆਸੀ ਨੇ। ਉਹ ਕਿੱਥੇ ਖੜੇ ਨੇ? ਮਾਇਆ ਤੇ, ਬਾਰ ਬਾਰ ਮਾਇਆ ਤੇ ਅਟਕਾ ਹੈ ਉਹਨਾਂ ਨੂੰ। ਉਹਦਾ ਸਰੀਰ ਦਿੰਦਾ ਕਿਹਦੇ ਘਰ ਪੈਦਾ ਹੋਇਆ ਸੀ? ਆਤਮਾ ਦਾ ਕੋਈ ਰਿਸ਼ਤਾ ਨਹੀਂ ਉਹਨਾਂ ਦਾ। ਆਤਮ ਗਿਆਨੀ ਥਾ ਜਾਂ ਨਹੀਂ ਥਾ, ਇਹਨਾਂ ਦਾ ਕੋਈ ਰਿਸ਼ਤਾ ਨਹੀਂ। ਸਰੀਰ ਕਰਕੇ ਜਿਹੜੇ ਹਜੇ ਵੀ ਫਲਾਨੇ ਘਰ ਪੈਦਾ ਹੋਇਆ, ਉਹ ਤਾਂ ਆਪ ਫਿਰ ਗੁਰਬਾਤ ਤੋਂ ਗਿਰੇ ਹੋਏ ਨੇ ਥੱਲੇ। ਜੇ ਸਾਡੀ ਸੋਚ ਇਹੀ ਹੋਗੀ ਕੌਣ ਕਿਹਦੇ ਘਰ ਪੈਦਾ ਹੋਇਆ, ਤੇ ਪੰਡਤ ਦਾ ਸਾਡੇ ਚ ਕੀ ਫਰਕ ਹੈ? ਫਿਰ ਅਸੀਂ ਕਿਹੜੇ ਪਾਸੋਂ ਸਿੱਖ ਕਹਾਉਂਦੇ ਹਾਂ? ਇਹਦਾ ਗੋਲਕ ਜਸੇਰ ਲਾਉਣ ਦੀ ਗੱਲ ਹੈ, ਉਹਦੇ ਨਾਂ ਤੇ ਵੀ ਕਰੋੜ ਦੋ ਕਰੋੜ ਰੁਪਈਆ ਖਰਚ ਕਰ ਦੇਣ, ਗੋਲਕ ਨੂੰ ਅਸਹਿਰ ਲਾਉਣ ਦੀ ਗੱਲ ਹੈ, ਹੋਰ ਕੀ ਇਹਦੇ ਚ? ਗੋਲਕ ਚ ਹਿੱਸਾ ਲੈਣ ਦੀ ਗੱਲ ਤਾਂ ਹੋ ਸਕਦੀ ਹੈ, ਹੋਰ ਕੁਛ ਨਹੀਂ ਹੈ। ਬਣੂ ਇਹਦਾ ਕੀ? ਹਾਂਜੀ, ਜੈ ਉਹ ਜਾਏ ਤਹੀ ਸੁਖ ਪਾਵੇ, ਮਾਇਆ ਤਾਸ ਨਾ ਝੋਲੇ ਦੇਵ, ਕਹਿ ਕਬੀਰ ਮੇਰਾ ਮਨ ਮਾਨਿਆ, ਰਾਮ ਪ੍ਰੀਤ ਕਿਉਂ ਲੈ ਦੇਵ। ਕਿਉਂ ਲੈ ਦੇਵ? ਕਿਉਂ ਲੈ ਦੇਵ? ਕਿਉਂ ਲੈ ਦੇਵ? ਹਾਂਜੀ, ਜੈ ਉਹ ਜਾਏ ਤਹੀ ਸੁਖ ਪਾਵੇ, ਜੈ ਉਹ ਜਾਏ ਤਹੀ ਸੁਖ ਪਾਵੇ, ਮਾਇਆ ਤਾਸ ਨਾ ਝੋਲੇ ਦੇਵ। ਜਿਹੜਾ ਆਦਮੀ ਮਾਇਆ ਤੋਂ ਉੱਪਰ ਉੱਠ ਜਾਂਦਾ, ਜਦੋਂ ਸੁਰਤ ਮਾਇਆ ਤੋਂ ਉੱਪਰ ਉੱਠ ਜਾਂਦੀ ਹੈ, ਫਿਰ ਜਿੱਥੇ ਵੀ ਉਹ ਜਾਂਦੀ ਹੈ ਸੋਖੇ ਸੋਖਾ, ਮਾਇਆ ਤੋਂ ਪਰੇ ਦਾ ਸੱਚਖੰਡ ਹੈ। ਫਿਰ ਮਾਇਆ ਤਾਸਨਾ ਝੋਲੇ ਦੇਵ, ਮਾਇਆ ਨੀ ਉਹਦੇ ਵਿੱਚ ਲਾਉਣ ਦਾ, ਉਹਦੇ ਡੋਬ ਲਹਿਰ ਉੱਠਦੀ ਹੋ ਨੀ। ਫਿਰ ਜਦੋਂ ਆ ਸੁਰਤ ਮਾਇਆ ਤੋਂ ਉੱਪਰ ਉੱਠ ਜਾਂਦੀ ਹੈ ਨਾ, ਉਹ ਅਵਸਥਾ ਜਿਹੜੀ ਭਗਤਾਂ ਦੀ ਅਵਸਥਾ ਹੈ, ਇਹ ਮਾਇਆ ਦੇ ਝੋਲੇ ਦਿੱਤੇ ਸਾਡਾ ਸੀ, ਇਹ ਫਲਾਨਿਆਂ ਦਾ ਸੀ, ਇਹ ਜੱਟ ਹੈ, ਇਹ ਚਮਾਰ ਹੈ, ਫਲਾਨਾ, ਇਹ ਸਭ ਗੱਲਾਂ ਉਦੋਂ ਤੱਕ ਨੇ ਜਿੰਨਾ ਚਿਰ ਮਾਇਆ ਜਟਕੇ ਹੋਏ ਨੇ, ਇਹ ਸਭ ਮਾਇਆ ਜਟਕੇ ਹੋਏ ਦੀਆਂ ਗੱਲਾਂ ਨੇ। ਇਦੋਂ ਉੱਤੇ ਉੱਠ ਗਏ ਸਾਰੇ ਇੱਕ ਨੇ, ਜਿਹੜੇ ਭਗਤਾਂ ਚ ਫਰਕ ਮੰਡੀ ਬੈਠੇ ਨੇ, ਵੀ ਰਵਿਦਾਸ ਤਾਂ ਗੁਰੂ ਦੀ ਭਗਤ ਹੈ, ਨਾਨਕ ਗੁਰੂ ਹੈ, ਉਹ ਵੀ ਮਾਇਆ ਦੇ ਝੋਲੇ ਨੇ, ਉਹ ਵੀ ਮਾਇਆ ਦੇ ਜਟਕੇ ਹੋਏ ਨੇ।